ਮੇਰੀ ਐਸੀ ਝਾਂਜਰ ਛਣ ਕੇ ਛਣਕਾਟਾ ਪੈਂਦਾ ਗਲੀ ਗਲੀ ਵੇਜੋ ਰੇ ਵੇ ਮੱਦੀ ਮੈਂ ਤਾਂ ਭਾਈ ਆਪਣਾ ਕੰਮ ਕਰਤਾ ਉਹਨਾਂ ਦੇ ਦੁੱਧ ਤੇ ਸਬਜ਼ੀ ਚ ਨੀਂਦ ਵਾਲੀਆਂ ਗੋਲੀਆਂ ਮਿਲਾਤੀਆਂ ਤੇ ਜਦੋਂ ਬੇਹੋਸ਼ ਹੋ ਗਏ ਆਪਾਂ ਹੀਰਾ ਲੈ ਕੇ ਤਿੱਤਰ ਹੋ ਜਾਵਾਂਗੇ ਅਕਸਰ ਸਾਡੀ ਵੀ ਇੱਜ਼ਤ ਹੈ ਓਏ ਪਰ ਬਾਪੂ ਆਪਾਂ ਇੰਨੀ ਦੌਲਤ ਕਿਵੇਂ ਸੰਭਾਲਾਂਗੇ ਕਿਵੇਂ ਖਰਚਾਂਗੇ ਤੁਹਾਡਾ ਤਾਂ ਪਤਾ ਨਹੀਂ ਪਰ ਮੈਂ ਤਾਂ ਭਾਈ ਉਹਨਾਂ ਪੈਸਿਆਂ ਨਾਲ ਡਾਂਸ ਦਾ ਸਕੂਲ ਖੋਲੂ ਸਾਰੀ ਦਿਹਾੜੀ ਥਈਆ ਤਿੱਪੜ ਤੈ ਬੇਰੁਜ਼ਗਾਰ ਮੁੰਡਿਆਂ ਨੂੰ ਆਪਾਂ ਕੰਮ ਤੇ ਲਾਵਾਂਗੇ ਹੁਣ ਤਾਂ ਪਤਾ ਹੀ ਹੈ ਭਾਈ ਮੇਰੀ ਤਾਂ ਮਜਬੂਰੀ ਹੈ ਮੈਂ ਤਾਂ ਨੱਚਣਾ ਵੀ ਜਾਣਦਾ ਤੇ ਨਚਾਉਣਾ ਵੀ ਜਾਣਦਾ ਲੈ ਬਈ ਮੈਂ ਤਾਂ ਮਰਸੀ ਗੱਡੀ ਦੋ ਦੋ ਮੇਮਾ ਬੜਾ ਕੇ ਰੱਖੂ ਮੱਦੀ ਫਿਟੇ ਮੂੰਹ ਤੇਰੇ ਜੋਰਿਆ ਵੇਖ ਐਕਸੀਡੈਂਟ ਕਰਾ ਦੇਗਾ ਮਰਸੀ ਦਾ ਉਹ ਸੌਰਾ ਸਾਹਿਬ ਜੀ ਪੈਰੀ ਪੈਣਾ ਗਿਉਂਦਰ ਆਓ ਪ੍ਰੋ ਆਓ ਬਈ ਸਾਲਿਓ ਕਰਮਾ ਵਾਲਿਓ ਲੈ ਬਈ ਜੋਰਿਆ ਅੱਜ ਤੁਸੀਂ ਤਿੰਨਾਂ ਨੇ ਬਿਲਕੁਲ ਨਹੀਂ ਸੌਣਾ ਪਹਿਰਾ ਦੇਣਾ ਠੋਕ ਕੇ ਤੜਕੇ 4 ਵਜੇ ਸਾਨੂੰ ਠਾ ਦਿਓ ਆ ਚੱਕੋ ਬੋਤਲ ਤੁਸੀਂ ਫਿਕਰ ਨਾ ਕਰੋ ਸਤਿਕਾਰਯੋਗ ਪ੍ਰਾਹੁਣਾ ਜੀ ਤੁਸੀਂ ਆਰਾਮ ਨਾਲ ਸੌਂ ਜਾਓ ਅਸੀਂ ਚਿੜੀ ਨਹੀਂ ਪੜਕਣ ਦਿੰਦੇ ਅਕਸਰ ਸਾਡੀ ਵੀ ਕੋਈ ਇੱਜ਼ਤ ਹੈ ਸਾਲੇ ਠੱਗ ਬਥੇਰਾ ਮੈਨੂੰ ਚੂੰਡ ਚੂੰਡ ਕੇ ਖਾ ਗਏ ਪਰ ਮੈਂ ਹੁਣ ਤੁਹਾਨੂੰ ਨਹੀਂ ਦਵਾਲ ਤੁਹਾਡੀਆਂ ਗੋਡਣੀਆਂ ਲਵਾਉਂ ਉਹ ਤੁਸੀਂ ਫਿਕਰ ਨਾ ਕਰੋ ਪ੍ਰਾਹੁਣਾ ਜੀ ਪੈਗ ਤਾਂ ਅਸੀਂ ਇੱਕ ਦੋ ਹੀ ਲਾਵਾਂਗੇ ਪ੍ਰਾਹੁਣਾ ਜੀ ਤੁਸੀਂ ਇਹਨਾਂ ਨੂੰ ਛੱਡੋ ਪਰ ਮੇਰੇ ਹੁੰਦੇ ਤੁਸੀਂ ਭਾਰਾ ਫਿਕਰ ਨਾ ਕਰੋ ਕਿਉਂਕਿ ਤੁਹਾਨੂੰ ਤਾਂ ਪਤਾ ਹੀ ਹੈ ਮੈਨੂੰ ਪਤਾ ਤੂੰ ਨੱਚਣਾ ਵੀ ਜਾਣਦਾ ਤੇ ਨਚਾਉਣਾ ਵੀ ਜਾਣਦਾ ਲੈ ਬਈ ਮੈਨੂੰ ਪਤਾ ਇਹ ਬੋਤਲ ਤੁਸੀਂ ਪੀ ਜਾਓਗੇ ਤੁਹਾਨੂੰ ਫੇਰ ਵੀ ਨਹੀਂ ਕੁਛ ਹੋਣਾ ਉਹ ਤੁਸੀਂ ਤਾਂ ਡਰੰਬਾਂ ਦੇ ਡਰੰਮ ਪੀ ਜਾਂਦੇ ਹੋ ਚੱਲ ਭੋਲੇ ਚੱਲੀਏ ਫਿਰ ਆਪਾਂ ਤਾਂ ਨਾਲੇ ਸੁਣ ਲਓ ਗੱਲ ਓਏ ਪਹਿਰਾ ਵੀ ਦੇਣਾ ਓ ਮਖਿਆ ਤੁਸੀਂ ਫਿਕਰ ਨਾ ਕਰੋ ਪ੍ਰਾਹੁਣਾ ਜੀ ਚੰਗਾ ਬਾਪੂ ਜੀ ਪੈਰੀ ਪੈਣਾ ਸਤਿ ਸ੍ਰੀ ਅਕਾਲ ਭਾਈ ਜਿਉਂਦਾ ਰਹਿ ਭੱਜ ਲਿਆਵੇ ਹੁਣ ਮੈਨੂੰ ਵੀ ਪਾ ਦਿਓ ਆਪ ਹੀ ਡੱਫੀ ਜਾਂਦੇ ਹੋ ਆ ਤਾਂ ਰੱਬ ਨੇ ਆਪ ਹੀ ਮੌਕਾ ਬਣਾਤਾ ਪਾ ਦੇ ਮੱਦੀ ਭੁੱਖ ਮੈਨੂੰ ਵੀ ਪਾ ਦੇ ਭੋਰਾ ਨੂੰ ਹੋਲ ਲਾਉਂਦੇ ਬਾਪੂ ਨਾ ਨਾ ਬਸ ਕਰ ਜਿਆਦਾ ਆਊਟ ਹੋ ਜਾਏਗਾ ਮੈਂ ਵੀ ਚਿੱਤ ਕਰਾਰਾ ਕਰ ਲਾ ਭੋਰਾ ਆ ਫੜ ਬੋਤਲ ਜੋਰਿਆ ਬਾਪੂ ਲੈ ਬਾਈ ਭੋਲੇ ਹਾਂ ਬਾਈ ਅੱਜ ਮਨਾਈਏ ਆਪਾਂ ਹੀਰੇ ਦਾ ਜਸ਼ਨ ਤੇ ਲਿਆ ਚੱਕ ਕੇ ਜੱਗ ਤੇ ਗਲਾਸ ਮੈਂ ਕੱਲੇ ਹੀ ਹੀਰਾ ਵੇਚ ਕੇ ਖਰਬਾਂ ਪਤੀ ਬਣੂਗਾ ਇਹਨਾਂ ਨੂੰ ਸਾਲਿਆਂ ਨੂੰ ਕਿਸੇ ਨੂੰ ਵੀ ਕਾਣੀ ਕੌਡੀ ਨਹੀਂ ਦਿੰਦਾ ਫਿਰ ਨਜ਼ਾਰੇ ਆਉਣਗੇ ਜਾਣਗੇ ਹਾਂ ਲੈ ਬਾਈ ਅੱਜ ਤੂੰ ਖਿੱਚ ਏ ਆ ਚੱਕ ਪਾਣੀ ਪਾ ਲੈ ਹੀਰਾ 10 ਕਰੋੜ ਦਾ ਤਾਂ ਮੈਂ ਕੱਲਾ ਹੀ ਮਾਲਕ ਬਣੂੰਗਾ ਚੌਰਾ ਤੀਮੀਆਂ ਤੋਂ ਛਿੱਤਰ ਖਾਣਾ ਉਹਦੀ ਬਦਨਾਮੀ ਕਰਕੇ ਤਾਂ ਮੇਰਾ ਵਿਆਹ ਨਹੀਂ ਹੁੰਦਾ ਓਏ ਹੁਣ ਤਾਂ ਮੈਂ ਹੀਰਾ ਵੇਚ ਕੇ ਜਾਊਂਗਾ ਫੌਰਨ ਹੁਣ ਤਾਂ ਨਜ਼ਾਰੇ ਲੈਣ ਦੀ ਮੇਮਾ ਨਾਲ ਮੇਰੀ ਵਾਰੀ ਹੈ ਲੈ ਬਾਈ ਭੋਲੇ ਹਾਂ ਬਾਈ ਅੱਜ ਤੂੰ ਆਪਣੇ ਬੜੇ ਭਾਈ ਦੇ ਹੱਥੋਂ ਪੀ ਤੇ ਬਾਈ ਤੂੰ ਛੋਟੇ ਭਾਈ ਦੇ ਹੱਥੋਂ ਪੀ ਲੈ ਫੜ ਹੁਣ ਹੀਰਾ ਆਪਣੇ ਕੋਲੇ ਆ ਗਿਆ ਆਪਾਂ ਤਾਂ ਨਜ਼ਾਰੇ ਹੀ ਨਜ਼ਾਰੇ ਲਾਵਾਂਗੇ ਘੁੰਮ ਗਿਆ ਬਾਈ ਹੁਣ ਹੋਊਗਾ ਮੇਰਾ ਵਿਆਹ ਤੇਰਾ ਤਾਂ ਕਰਤਾ ਘੋਗਾ ਚਿੱਤ ਮੈਨੂੰ ਤੁਸੀਂ ਉਹੀ ਸਮਝਿਆ ਮੈਂ ਕੱਲਾ ਪੰਚ ਨਹੀਂ ਲਾਉਂਦਾ ਬ੍ਰਾਈਟ
ਲੈ ਬਈ ਜੀਤ ਚੌਰਾ ਓਏ ਤੇਰੀ ਤਾਂ ਖੁੱਲ ਗਈ ਕਿਸਮਤ ਜੀਤ ਕਿੰਗ ਜੀਤ ਕਿੰਗ ਨਹੀਂ ਲਾਉਂਦਾ ਪੈਂਚਰ ਮੈਂ ਅਰਬਾ ਪਤੀ ਹੋ ਗਿਆ ਪਾਣੀ ਫਿਰ ਗਿਆ ਅਸੀਂ ਤਾਂ ਅਮੀਰ ਹੋਣ ਤੋਂ ਪਹਿਲੀ ਗਰੀਬ ਹੋ ਗਏ ਹੁਣ ਨੀ ਮੇਰਾ ਵਿਆਹ ਹੁੰਦਾ ਮੇਰੀਆਂ ਤਾਂ ਆਸਾਂ ਤੇ ਪਾਣੀ ਫਿਰ ਗਿਆ ਓਏ ਕੰਜਰ ਦੇ ਪੁੱਤੋ ਰੌਲਾ ਨਾ ਪਾਓ ਸਭ ਦੀ ਤਲਾਸ਼ੀ ਲਈ ਜਾਊਗੀ ਤਲਾਸ਼ੀ ਲਈ ਜਾਊਗੀ ਅਸੀਂ ਕੁਛ ਹੋਰ ਚੱਕੇ ਲੈ ਆ ਲੈ ਲੀੜ ਲਹਾ ਕੇ ਦੇਖ ਲਓ ਸਾਡੇ ਲੈ ਹੀਰਾ ਇਹਨਾਂ ਚ ਨਿਕਲੂ ਇਹਨਾਂ ਚੋਂ ਨਾ ਗੱਲ ਸੁਣੋ ਮਾਸਟਰ ਜੀ ਮੰਨਿਆ ਕਿ ਅਸੀਂ ਆਪਦੇ ਭੈਣ ਦੇ ਘਰ ਦਾ ਖਾਨੇ ਹੈ ਪਰ ਅਸੀਂ ਚੋਰ ਨਹੀਂ ਹੋ ਸਕਦੇ ਨਾ ਸਤਿਕਾਰਯੋਗ ਜੀਜਾ ਜੀ ਸਾਡੀ ਕੋਈ ਇੱਜ਼ਤ ਹੈ ਓਏ ਪਰ ਚੋਰ ਹੈ ਕੌਣ ਉਹ ਤੁਸੀਂ ਮਾਸੜ ਜੀ ਇੱਕ ਵਾਰ ਚੋਰ ਦਾ ਨਾਂ ਦੱਸ ਦਿਓ ਓਏ ਪ੍ਰਾਉਣਾ ਜੀ ਫੇਰ ਦੇਖੀ ਮਤੀ ਦਾ ਕਮਾਲ ਕਮਾਲ ਦਿਆ ਪਰਾਂ ਮਰ ਤੂੰ ਆਏ ਹੀਰਾ ਹਾਏ ਨੀ ਪੈਣੇ ਤੇਰੀਆਂ ਆਸਾਂ ਤੇ ਪਾਣੀ ਫਿਰ ਗਿਆ ਅਸੀਂ ਤਾਂ ਵਿੱਚ ਡੁੱਬ ਕੇ ਮਰ ਗਏ ਓਏ ਹੁਣ ਕੀ ਕਰੀਏ ਓਏ ਟੱਕਰਾ ਲੋ ਡਾਂਸ ਕਰੋ ਡਾਂਸ ਮੈਂ ਬੋਲੀ ਪਾਉਣੀ ਬਾਰੀ ਬਰਸੀ ਖਟਣ ਗਿਆ ਸੀ ਪਰ ਮੂਰੇ ਮੁੜਿਆ ਹੈ ਓਏ ਆ ਕੀ ਬਾਪੂ ਆ ਦੇਖੀ ਟੈਰ ਟੂਪ ਇਹਦਾ ਮਤਬਲ ਓਏ ਚੋਰੀ ਜੀਤ ਪੈਂਚਰ ਵਾਲੇ ਨੇ ਕਰਿਆ ਜੀਤ ਪੈਂਚਰ ਵਾਲਾ ਹਾਂ ਜਾਓ ਮੇਰੇ ਸੂਰ ਮੈਂ ਪਾਈਓ ਹੀਰਾ ਵਾਪਸ ਲੈ ਕੇ ਮੁੜਿਓ ਜਾਓ ਓ ਨੇ ਬੁਆ ਓ ਕਜੀ ਚੋਰ ਆ ਗਏ ਓ ਚੋਰ ਆ ਗਏ ਸਾਰੇ ਪਿੰਡ ਝੂੜੀ ਪਈ ਆ ਕੇ ਜੀਤ ਹੀਰਾ ਲੈ ਕੇ ਭੱਜ ਗਿਆ ਜੇ ਜੀਤ ਮੈਨੂੰ ਮਿਲ ਗਿਆ ਮੇਰੇ ਤਾਂ ਜਾਂਦੀ ਵਾਸਤੇ ਖੜ ਜਾ ਜੀਤ ਵੀਰੇ ਰੁਕ ਜਾ ਜੀਤ ਜੀਤਾ ਹਾਏ ਮੇਰਾ ਹੀਰਾ ਹਾਏ ਹੋਏ ਮੈਨੂੰ